ਦਿੰਦਾ ਪਿਆ ਜਿਹੜਾ ਸਟੰਟ ਕਰਨ ਵਾਸਤੇ ਮੋਟਰਸਾਈਕਲ ਤਿਆਰ ਕਰਤੇ ਦਿੰਦਾ ਪਿਆ ਉਹਨਾਂ ਤੇ ਵੀ ਪਰਚੇ ਉਹਨਾਂ ਤੇ ਵੀ ਪਰਚੇ ਨਾਲ ਮੋਟਰਸਾਈਕਲ ਵੀ ਸਾਹ ਜੀ ਮੈਂ ਤੁਹਾਡੀ ਮੇਜ਼ਬਾਨ ਕਾਇਨਾਤ ਮਲਿਕ ਔਰ ਸਾਡੇ ਦੇ ਪਿਆ ਜਨਾਬ ਸਰੈਕਿਸਤਾਨ ਕੀ ਹਾਲ ਚਾਲ ਹੈ ਠੀਕ ਹੋ ਖਰੀਅਤ ਉਮੀਦ ਤੁਸੀਂ ਬਿਲਕੁਲ ਠੀਕ ਠਾਕ ਤੇ ਖਰੀਅਤ ਨਾਲ ਹੋ ਜਿਵੇਂ ਅਸਾਂ ਗੱਲ ਕਰੀ ਸੋ ਅੱਜ 14 ਅਗਸਤ ਦੇ ਹਵਾਲੇ ਨਾਲ ਔਰ ਹੁਣ ਨੌਜਵਾਨਾਂ ਨਾਲ ਜੇ ਅਸੀਂ ਜਿਹੜੇ 14 ਅਗਸਤ ਹੋ ਆ ਵਣੇ ਈਦ ਆ ਵਣੇ ਜਾਂ ਕੋਈ ਇੰਝਾ ਤਿਉਹਾਰ ਖੁਸ਼ੀ ਦਾ ਆ ਵਣੇ ਤੇ ਸਾਡੇ ਨੌਜਵਾਨ ਜਿਹੜੇ ਨਾ ਉਹ ਆਪਣੇ ਆਪੇ 'ਚ ਨਹੀਂ ਰਹਿੰਦੇ ਜਜ਼ਬਾਤੀ ਥੀ ਮਿਲਣਾ ਔਰ ਇੰਝੇ ਐਸੇ ਐਸੇ ਕਰਤੱਵ ਕਰਨੇ ਐਸੇ ਐਸੇ ਖਤਰਨਾਕ ਸਟੰਟ ਕਰਨੇ ਐਸੇ ਐਸੇ ਖਤਰਨਾਕ ਕੰਮ ਕਰਨੇ ਕਿ ਜਿਹਦੇ ਨਾਲ ਉਹ ਨਾ ਸਿਰਫ ਜ਼ਖਮੀ ਥੀਂਦੇ ਨੇ ਪਰ ਹੱਥ ਧੋ ਪਾਉਂਦੇ ਨੇ ਜੇ ਅਸੀਂ ਵੰਨਣ ਵਾਲਾ ਤਾਂ ਵਹਿੰਦੇ ਹੀ ਪਿਆ ਪਿੱਛੋਂ ਜਿਹੜੇ ਮਾਂ ਪਿਓ ਨੌ ਮਹੀਨੇ ਢਿੱਡੇ 'ਚ ਰੱਖੇ ਆਪਣੇ ਬਾਲ ਕੋ ਬੜੇ ਤਕਲੀਫ ਨਾਲ ਬੜੇ ਦਰਦ ਨਾਲ ਉਹ ਪੈਦਾ ਕੀਤੇ ਔਰ ਉਹ ਗਰਮੀ ਸਰਦੀ ਹਰ ਕਿਸਮ ਦੇ ਖਤਰਨਾਕ ਬਿਮਾਰੀਆਂ ਕੋਲੋਂ ਹਰ ਕਿਸਮ ਦੇ ਮੌਸਮੇ ਕੋਲੋਂ ਹਰ ਕਿਸਮ ਦੇ ਖਤਰਨਾਕ ਮਾਹੌਲ 'ਚੋਂ ਉਹਦੀ ਹਿਫਾਜ਼ਤ ਕਰਤੇ ਉਹਦੀ ਤਰਬੀਅਤ ਕਰਤੇ ਉਹਦੀ ਪਰਵਰਿਸ਼ ਕਰਤੇ ਜਦ ਵੱਡਾ ਕਰੇਂਦੀ ਹੈ ਔਰ ਥੋੜ੍ਹਾ ਰਿਲੈਕਸ ਥੀ ਵੇਂਦੀ ਹੈ ਕਿ ਹੁਣ ਸਿਆਣਾ ਥੀ ਗਿਆ ਮੇਰਾ ਬਾਲ ਹੁਣ ਕੋਈ ਖਤਰਾ ਕਹਿ ਨਹੀਂ ਨਾ ਮਾਸ਼ਰੇ ਕੋਲੋਂ ਨਾ ਘਰ 'ਚੋਂ ਅਤੇ ਨਾ ਜ਼ਮਾਨੇ ਕੋਲੋਂ ਅਤੇ ਜਦ ਉਹ ਬਾਹਰ ਵੇਂਦੇ ਬਾਲ ਅਤੇ ਕੰਪਨੀਆਂ ਜਿਹੜੇ ਹਨ ਜਿਹੜੇ ਵਿਗੜੇ ਹੋਏ ਬਾਲ ਹਨ ਉਹਨੇ ਕੰਪਨੀ ਦੇ 'ਚ ਆ ਅਤੇ ਉਸ ਸ਼ੋਅ ਦੇ ਵਿੱਚ ਆ ਵੇਂਦੇ ਨੇ ਔਰ ਸ਼ੋਅ ਦੇ 'ਚ ਆ ਅਤੇ ਐਸੇ ਐਸੇ ਖਤਰਨਾਕ ਕੰਮ ਕਰੇਂਦੇ ਨੇ ਕਿ ਜਿਹਦੀ ਵਜ੍ਹਾ ਕੋਲੋਂ ਟੁੰਡੇ ਮੁੰਡੇ ਵੀ ਥੀ ਚੁੱਕੇ ਹਨ ਜ਼ਖਮੀ ਵੀ ਸ਼ਦੀਦ ਥੀ ਚੁੱਕੇ ਹਨ ਨਾਲ ਦੇ ਨਾਲ ਕਾਫੀ ਸਾਰਾ ਜ਼ਖਮੀ ਦੇ ਬਹੁ ਘੱਟ ਲੋਕ ਹੁੰਦੇ ਨੇ ਲੇਕਿਨ ਹੁਣ ਜ਼ਖਮੀ ਦੀ ਤਾਬ ਨਾਲ ਲੈਂਦੇ ਲਾਉਂਦੇ ਹੋਏ ਉਹ ਜਨਾਬ ਖਾਲਕ ਹਕੀਕੀ ਨਾਲ ਮਨ ਮਿਲਦੇ ਨੇ ਫੌਤ ਥੀ ਵੇਂਦੇ ਨੇ ਹਲਾਕ ਥੀ ਵੇਂਦੇ ਨੇ ਅਤੇ ਜਨਾਬ ਮੈਂ ਉਹਨਾਂ ਨੌਜਵਾਨਾਂ ਵਾਸਤੇ ਅੱਜ ਇਹ ਪੈਗਾਮ ਦੇਸਾਂ ਕਿ ਮਿਹਰਬਾਨੀ ਕਰੋ ਮੈਂ ਹੱਥ ਬਦੇ ਦੂੰ ਕਿ ਜਨਾਬ ਮਾਂ ਪਿਓ ਦੇ ਉੱਤੇ ਰਹਿਮ ਕਰੋ ਆਪਣੀ ਜਵਾਨੀ 'ਤੇ ਰਹਿਮ ਕਰੋ ਆਪਣੇ ਘਰ ਵਾਲਿਆਂ 'ਤੇ ਰਹਿਮ ਕਰੋ ਔਰ ਜਿਹੜੇ ਤੁਸੀਂ ਮੋਟਰਸਾਈਕਲ ਦੇ ਸਟੰਡ ਕਰੇਂ ਦੋ ਵਨ ਵੀਲਿੰਗ ਕਰੇਂ ਦੋ ਉਹਦੇ ਉੱਤੇ ਮਤਲਬ ਖਾੜ 'ਤੇ ਮੋਟਰਸਾਈਕਲ ਚੱਲੇਂਦੋ ਪਾਸੇ 'ਤੇ ਮੋਟਰਸਾਈਕਲ ਚੱਲੇਂਦੋ ਸੁੰਮ ਥੀਂਦੋ ਮੋਟਰਸਾਈਕਲ 'ਤੇ ਚੱਲੇਂਦੋ ਖੜ੍ਹੇ ਥੀ ਵੇਂਦੋ ਮੋਟਰਸਾਈਕਲ ਕੋ ਚੱਲੇਂਦੋ ਜਾਂ ਉਹ ਇੱਕ ਵੀਲ ਦੇ ਉੱਤੇ ਚੱਲੇਂਦੋ ਔਰ ਦੇਖੋ ਮਸ਼ੀਨ ਹੈ ਔਰ ਤੁਹਾਡਾ ਹੱਥ ਰੇਸ 'ਤੇ ਹੁੰਦੇ ਪੇਰ ਨਹੀਂ ਹੁੰਦਾ ਤੁਹਾਡਾ ਹੱਥ ਰੇਸ 'ਤੇ ਹੁੰਦੇ ਔਰ ਇੰਝ ਹੀ ਖਤਰਨਾਕ ਸਵਾਰੀ ਹੈ ਕਿ ਅੱਲਾ ਨਾ ਕਰੇ ਅਗਰ ਕੋਈ ਮਤਲਬ ਅੱਗੋਂ ਧੱਕਾ ਵੇਂਦੇ ਫਿਸਲ ਵੇਂਦੇ ਤਾਂ ਤੁਹਾਡਾ ਹੱਥ ਰੇਸ ਤੋਂ ਨਹੀਂ ਵੇਂਦਾ ਤੂੰ ਮਜ਼ੀਦ ਵੱਧ ਵੇਂਦੇ ਔਰ ਜਿਹਦੀ ਵਜ੍ਹਾ ਨਾਲ ਤੁਸੀਂ ਇਵੇਂ ਘਸੀਟੇ ਵੇਂਦੋ ਨਾ ਜਿਵੇਂ ਤਿਨਕਾ ਦਿਨ ਹਵਾ ਦੇ ਵਿੱਚ ਕੱਖ ਜਿਹੜਾ ਨਾ ਉਡਰਦਾ ਵੇਂਦਾ ਹੁੰਦੇ ਔਰ ਹੀ ਹਾਸੇ ਦੇ ਵਿੱਚ ਅਕਸਰ ਨੌਜਵਾਨ ਆਪਣੀ ਜਾਨ ਕੁੜੂ ਗਿਆ ਅਤੇ ਜੇ ਅਸੀਂ ਜਾਨ ਜਿਹੜੀ ਅੱਲਾਹ ਤਾਲਾ ਨੇ ਜ਼ਿੰਦਗੀ ਦਿੱਤੀ ਇੱਕ ਦਫ਼ਾ ਦਿੱਤੀ ਔਰ ਜ਼ਿੰਦਗੀ ਨਿਮਤ ਇਹ ਦੀ ਕਦਰ ਕਰੋ ਔਰ ਜਨਾਬ ਤੁਸਾਂ ਜਿਹੜਾ ਨਾ ਇਹ ਹਰਕਤਾਂ ਗੈਰ ਕਾਨੂੰਨੀ ਕੰਮ ਕਰਨ ਛੋੜਿਓ ਵਕਤੀ ਲਾਜ਼ੇ ਦੀ ਸ਼ੋਅ ਦੇ ਵਾਸਤੇ ਤੁਸੀਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਵੀ ਰੋਕ ਲੈਂਦੋ ਮਾਜ਼ੂਰੀ ਦੀ ਸੂਰਤ 'ਚ ਔਰ ਹਲਾਕ ਥੀਵਣ ਦੀ ਸੂਰਤ 'ਚ ਆਪਣੇ ਵਾਲਦੈਨ ਨੂੰ ਹਮੇਸ਼ਾ ਵਾਸਤੇ ਰੋਕ ਨਾ ਆਪਣਾ ਨਾ ਸੋਚਿਆ ਸਿਰਫ ਆਪਣੇ ਉਹਨੇ ਰਿਸ਼ਤਿਆਂ ਦਾ ਵੀ ਸੋਚੋ ਜਿਹੜੇ ਕਿ ਤੁਹਾਡੇ ਨਾਲ ਜੁੜੇ ਹੋਏ ਹਨ ਤੇਰੇ ਨਾਲ ਤੁਹਾਡੇ ਨਾਲ ਮੁਹੱਬਤ ਕਰੇਂਦੇ ਹਨ ਉਹ ਮਾਂ ਪਿਓ ਦੀ ਸੂਰਤ 'ਚ ਉਹ ਭੈਣ ਭਰਾ ਦੀ ਸੂਰਤ 'ਚ ਉਹ ਰਿਸ਼ਤੇਦਾਰਾਂ ਦੀ ਸੂਰਤ 'ਚ ਉਹ ਜਨਾਬ ਦੋਸਤਾਂ ਦੀ ਅਗਰ ਤੁਸੀਂ ਈ ਸਟੰਟ ਕਰੇਂਦੇ ਹੋਵੇ ਈ ਇਹ ਕਰਤੱਵ ਕਰੇਂਦੇ ਹੋਵੇ ਤੁਹਾਡੀ ਲੱਤ ਟੁੱਟ ਵੇਂਦੀ ਹੈ ਲੱਤ ਟੁੱਟ ਵੇਂਦੀ ਹੈ ਤੁਹਾਡਾ ਤੁਹਾਡੀ ਬਾਂਹ ਟੁੱਟ ਵੇਂਦੀ ਹੈ ਅੱਖ ਨਿਕਲ ਵੇਂਦੀ ਹੈ ਤਾਂ ਸਾਰੀ ਜ਼ਿੰਦਗੀ ਵਾਸਤੇ ਮਾਜ਼ੂਰ ਅਤੇ ਵਾਲਾ ਪਛਤਾਵਾ ਹੁੰਦੇ ਹੂੰ ਪਛਤਾਵੇ ਦਾ ਕਿਆ ਫਾਇਦਾ ਹੂੰ ਗਲਤੀ ਕਰਨ ਕੋ ਪਹਿਲੇ ਹੀ ਬੰਦਾ ਸੋਚ ਕੇ ਨੇ ਬਾਅਦ 'ਚ ਗਲਤੀ ਕਰੇ ਕਿ ਜੇ ਮੈਂ ਗਲਤੀ ਕਰ ਬੈਠਾ ਔਰ ਹੁੰਦਾ ਮੈਂ ਖਮਿਆਜ਼ਾ ਭੁਗਤਾ ਬੈਠਾ ਵੀ ਇਹ ਸਾਡੇ ਸਾਹਮਣੇ ਜਿਹੜੇ ਤਜਰਬਾਤ ਹਨ ਮੁਸ਼ਾਹਦਾਤ ਹਨ ਅਸਾਂ ਹੁਣਾਂ ਕੋਲੋਂ ਜਿਹੜਾ ਨਾ ਕਿਉਂ ਨਾ ਫਾਇਦਾ ਚਾਹੂੰ ਹੁਣਾਂ ਕੋ ਕਿਉਂ ਨਾ ਸਿੱਖੂੰ ਸਭਿਨੇ ਕੋ ਦੇਖਦੇ ਵਾਲਾ ਉਵੇਂ ਅਸਾਂ ਕਿਉਂ ਕਰੂੰ ਭਾਅ ਜਿਹੜੀ ਉਹ ਹਮੇਸ਼ਾ ਸੜੇਂਦੀ ਹੈ ਭਾਅ ਠੱਡੀ ਨਹੀਂ ਹੁੰਦੀ ਭਾਅ ਹਮੇਸ਼ਾ ਗਰਮ ਹੁੰਦੀ ਹੈ ਲਿਹਾਜ਼ਾ ਜਵਾਨੀ ਵੀ ਇੱਕ ਭਾਅ ਹੈ ਔਰ ਹੀ ਜਵਾਨੀ ਕੋ ਦੀ ਭਾਅ ਕੋ ਕੰਟਰੋਲ ਕਰਨ ਵਾਸਤੇ ਮਸਬਤ ਸਰਗਰਮੀਆਂ ਕਰੋ ਕੋਈ ਖੇਡਾਂ ਖੇਡੋ ਤੁਸੀਂ ਇੰਝਾਂ ਖੇਡਾਂ ਖੇਡੋ ਕਿ ਜਿਹਦੇ ਨਾਲ ਤੁਹਾਕੂ ਵੀ ਫਾਇਦਾ ਥੀਵੇ ਤੁਹਾਡੇ ਇਲਾਕੇ ਕੋ ਵੀ ਫਾਇਦਾ ਥੀਵੇ ਤੁਹਾਡੇ ਮਾਂ ਪਿਓ ਕੋ ਵੀ ਫਾਇਦਾ ਥੀਵੇ ਤੁਹਾਡੇ ਮੁਲਕ ਕੋ ਫਾਇਦਾ ਥੀਵੇ ਠੀਕ ਹੈ ਬਜਾਏ ਐਸੇ ਖੇਡਾਂ ਖੇਡੋ ਕਿ ਜਿਹਦੇ ਨਾਲ ਨਾ ਸਿਰਫ ਤੁਹਾਡੇ ਮਾਲੀ ਨੁਕਸਾਨ ਹੈ ਜਾਨੀ ਨੁਕਸਾਨ ਹੈ ਘਰ ਦਾ ਵੀ ਨੁਕਸਾਨ ਹੈ ਦੋਸਤਾਂ ਦਾ ਰਿਸ਼ਤੇਦਾਰਾਂ ਦਾ ਵੀ ਨੁਕਸਾਨ ਹੈ ਅਤੇ ਮਿਹਰਬਾਨੀ ਕਰੋ ਨੌਜਵਾਨੋ ਇਹ ਦਫ਼ਾ ਤੁਸੀਂ ਕਸਮ ਖਾ ਗਿਨੋ ਤੁਸੀਂ ਅਹਿਦ ਕਰ ਗਿਨੋ ਕਿ ਤੁਸੀਂ ਇਹ ਦਫ਼ਾ ਮੋਟਰਸਾਈਕਲ ਸਟੰਟ ਨਹੀਂ ਕਰਨੇ ਔਰ ਮੈਂ ਤੁਹਾਨੂੰ ਇੱਕ ਵੀਹ ਗੱਲ ਦੱਸਦੀ ਵਜਾਂ ਕਿ ਇਹ ਦਫ਼ਾ ਜਿਹੜੀ ਹਕੂਮਤ ਨੇ ਉਹ ਇਹ ਕਿਸਮ ਦਾ ਪਾਬੰਦੀਆਂ ਲੈਣ ਔਰ ਉਹਨੇ ਮੁਖਤਲਿਫ ਮੋਬਾਇਲ ਟੀਮਾਂ ਦੇ ਜ਼ਰੀਏ ਪੁਲਿਸ ਮੋਬਾਇਲ ਟੀਮਾਂ ਦੇ ਜ਼ਰੀਏ
ਇਲਾਜਾਂ ਵੀ ਸ਼ੁਰੂ ਕਰ ਦਿੱਤੇ ਜੇ ਅਸੀਂ ਬਿਮਾਰੀ ਦਾ ਅਗਰ ਇਲਾਜ ਜੜ ਕੋਲ ਨਾ ਕੀਤਾ ਵੇ ਤਾਂ ਬਿਮਾਰੀ ਨਹੀਂ ਮੁੱਕਦੀ ਜੇ ਅਸੀਂ ਦਫਾ ਜਰਬ ਗੌਰਮੈਂਟ ਆਫ ਪਾਕਿਸਤਾਨ ਨੇ ਇੱਕ ਬਹੁਤ ਸੋਹਣਾ ਕਦਮ ਚਾਤੇ ਔਰ ਅੱਲਾ ਕਰੇ ਕਿ ਇਹ ਸਾਰੇ ਇਦਾਰੇ ਤੇ ਇਹ ਲਾਗੂ ਥੀ ਵੇ ਸਾਰੀ ਜਗ੍ਹਾ ਤੇ ਇਹ ਇਕਦਮ ਲਾਗੂ ਥੀ ਵੇ ਉਹ ਇਹ ਕਿ ਉਹਨਾਂ ਮੋਟਰਸਾਈਕਲ ਮਕੈਨਿਕ ਦੀਆਂ ਜਿਹੜੇ ਦੁਕਾਨਾਂ ਹਨ ਉਹਨਾਂ ਤੋਂ ਵਾਂ ਤੇ ਉਹਨਾਂ ਨੇ ਐਲਾਨ ਕੀਤਾ ਲੋਕ ਇਹਨਾਂ ਵਾਲੇ ਕੋ ਉਹਨੇ ਮੋਟਰਸਾਈਕਲ ਸਵਾਰ ਵਾਲੇ ਕੋ ਸਲੈਂਸਰ ਖੋਲ ਲਿੱਤਾ ਉਹਦੇ 'ਚ ਕੋਈ ਵੀ ਗੜਬੜ ਕੀਤੀ ਤਾਂ ਹੁਣ ਦਾ ਪਰਚਾ ਤੁਹਾਡੇ 'ਤੇ ਵੀ ਥੀ ਸੀ ਉਹਨਾਂ 'ਤੇ ਤਾਂ ਥੀ ਸੀ ਨਾ ਜਿਹੜਾ ਚੱਲਿੰਦਾ ਪਿਆ ਸੀ ਨਾਲ ਦੇ ਨਾਲ ਨਾ ਸਿਰਫ ਦੋਹੀ ਪਾਰਟੀ 'ਤੇ ਪਰਚੇ ਥੀ ਸਨ ਕਾਰੀਗਰ 'ਤੇ ਵੀ ਹੁਣ ਦੁਕਾਨਦਾਰ ਦੇ 'ਤੇ ਵੀ ਪਰਚਾ ਥੀ ਸੀ ਉਹ ਚਲਾਉਣ ਵਾਲੇ 'ਤੇ ਵੀ ਪਰਚਾ ਥੀ ਸੀ ਨਾਲ ਦੇ ਨਾਲ ਤੁਹਾਡੀ ਉਹ ਮੋਟਰਸਾਈਕਲ ਵੀ ਜ਼ਬਤ ਕੀਤੀ ਵੀ ਲਿਹਾਜ਼ਾ ਹੁਣ ਸੋਚ ਸਮਝ 'ਤੇ ਕਦਮ ਚਵਾਏ ਔਰ ਮੈਂ ਉਹਨਾਂ ਕੋ ਜਿਹੜੇ ਹਨ ਚੰਦ ਪੈਸੇ ਦੀ ਰਾਹ 'ਤੇ ਜਿਹੜੇ ਸਾਰੇ ਬੈਠੇ ਹੁੰਦੇ ਕਾਰੀਗਰ ਮੋਟਰਸਾਈਕਲ ਦੇ ਵਰਕਸ਼ਾਪ ਵਾਲੇ ਮੈਂ ਉਹਨਾਂ ਕੋਲ ਰਿਕੁਐਸਟ ਕਰੇ ਖਤਰੇ 'ਚ ਪਾ ਤੇ ਤੁਸੀਂ ਚੰਦ ਰੁਪਏ ਦੀ ਲਾਲਚ ਕਰਤੇ ਹੂੰ ਕੋ ਇੱਕ ਚੰਗੀ ਭਲੀ ਸ਼ੈ ਕੋ ਇੱਕ ਖਤਰਨਾਕ ਚੀਜ਼ ਬਣਾ ਦਿੱਤੇ ਇੱਕ ਖਤਰਨਾਕ ਚੀਜ਼ ਤਬਦੀਲ ਕਰ ਦਿੱਤੇ ਔਰ ਅਗਰ ਹੂੰ ਕੋ ਉਹ ਸਟੰਡ ਕਰਦੇ ਉਹ ਜਨਾਬ ਢਾਂਦੇ ਉਹ ਜ਼ਖਮੀ ਥੀਂਦੇ ਉਹ ਹੁੰਦੇ ਹੱਡੀਆਂ ਪਸਲੀਆਂ ਟੁੱਟ ਵੇਂਦਨ ਉਹਦਾ ਮੜਕਾ ਟੁੱਟ ਵੇਂਦੇ ਉਹ ਮਰ ਵੇਂਦੇ ਤਾਂ ਹੁੰਦਾ ਗੁਨਾਹ ਤੋਂ ਸਾਕੂ ਵੀ ਉਤਨਾ ਹੀ ਮਿਲ ਸੀ ਜਿਤਨਾ ਹੁਕੂ ਹੀ ਮਿਲ ਸੀ ਕਿਉਂ ਜੋ ਖੁਦਕੁਸ਼ੀ ਵੀ ਹਰਾਮ ਇਹ ਖੁਦਕੁਸ਼ੀ ਹੈ ਇੱਕ ਹੁੰਦੇ ਪਤਾ ਹੈ ਕਿ ਇਹਦਾ ਖਤਰਾ ਹੈ ਇਹਦੇ ਜਾਨ ਦਾ ਵੀ ਖਤਰਾ ਹੈ ਇਹਦੇ ਸਾਰੇ ਜਿਸਮ ਦੇ ਆਜ਼ਾਦ ਤੁਰਤਣ ਦਾ ਵੀ ਖਤਰਾ ਹੈ ਲਿਹਾਜ਼ਾ ਜਿਹੜੀ ਸ਼ਾਇਦ ਖਤਰੇ 'ਚ ਖਤਰੇ ਕੋ ਜਨਾਬ ਪਾਸਾ ਕਰੋ ਖਤਰੇ ਦੇ ਨਜ਼ਦੀਕ ਨਾ ਵਨੋ ਕੋਈ ਜ਼ਰੂਰਤ ਕਹਿੰਦੀ ਸਟੰਟ ਕਰਨ ਦੀ ਕੋਈ ਜ਼ਰੂਰਤ ਕਹਿੰਦੀ ਹੀਰੋ ਬਣਨ ਦੀ ਹੀਰੋ ਬਣਨ ਦੇ ਬੇਵੀ ਤਰੀਕੇ ਹਨ ਹੀਰੋ ਬਣੋ ਤੁਸੀਂ ਓਲੰਪਿਕ ਗੇਮਾਂ 'ਚ ਹਿੱਸਾ ਗੇਮ ਅਤੇ ਨੈਸ਼ਨਲ ਗੇਮਾਂ 'ਚ ਹਿੱਸਾ ਗੇਮ ਅਤੇ ਜਨਾਬ ਆਪਣੇ ਇਲਾਕੇ ਦੇ ਗੇਮਾਂ 'ਚ ਹਿੱਸਾ ਗੇਮ ਅਤੇ ਇਹ ਹੀਰੋ ਬਣੋ ਆਪਣੀ ਪੜ੍ਹਾਈ ਦੇ ਹਵਾਲੇ ਨਾਲ ਤੁਸੀਂ ਹੀਰੋ ਬਣੋ ਤੁਸੀਂ ਕੋਈ ਟੈਕਨੀਕਲ ਇੰਝਾ ਜਦੀਦ ਦੌਰ ਹੈ ਇੰਟਰਨੈਟ ਦਾ ਦੌਰ ਹੈ ਸਾਰੀ ਮਸ਼ੀਨਰੀ ਜਿਹੜੀ ਹੈ ਉਹ ਸਾਰੀ ਇੰਟਰਨੈਟ 'ਚ ਆ ਗਈ ਹੈ ਅਤੇ ਜਨਾਬ ਕੋਈ ਐਸੇ ਐਸੇ ਮਤਲਬ ਤੁਸੀਂ ਸੋਫਟਵੇਅਰ ਜਿਹੜੇ ਨਾ ਇਜਾਦ ਕਰੋ ਕੋਈ ਐਸੇ ਐਸਾ ਖੂਬਸੂਰਤ ਚੀਜ਼ਾਂ ਇਜਾਦ ਕਰੋ ਐਪ ਇਜਾਦ ਕਰੋ ਕਿ ਤੁਹਾਡਾ ਨਾਂ ਬੜੇ ਨਾਲ ਨਾਲ ਤੁਹਾਡਾ ਸਿਰਫ ਨਾਂ ਹੀ ਨਾ ਬੜੇ ਇੱਜ਼ਤ ਵੀ ਬੜੇ ਤੁਹਾਡੀ ਇਨਕਮ ਇਹ ਕਿਸਮ ਦੇ ਸਟੰਟ ਕਰਨ ਛੋੜ ਦਿਓ ਛੋੜ ਦਿਓ ਛੋੜ ਦਿਓ ਜਨਾਬ ਹੁਣ ਕਾਨੂੰਨ ਦਾ ਸਖਤ ਪਹਿਰਾ ਹੈ ਜਿਹੜਾ ਸਟੰਟ ਕਰਦਾ ਪਿਆ ਜਿਹੜਾ ਸਟੰਟ ਕਰਨ ਵਾਸਤੇ ਮੋਟਰਸਾਈਕਲ ਤਿਆਰ ਕਰਕੇ ਦਿੰਦਾ ਪਿਆ ਉਹਨਾਂ 'ਤੇ ਵੀ ਪਰਚੇ ਉਹਨਾਂ 'ਤੇ ਵੀ ਪਰਚੇ ਨਾਲ ਮੋਟਰਸਾਈਕਲ ਵੀ ਜ਼ਬਤ ਹੀ ਪੈਗਾਮ ਹੈ ਜਸ਼ਨ ਏ ਆਜ਼ਾਦੀ ਦੇ ਮੌਕੇ 'ਤੇ ਜਨਾਬ 14 ਅਗਸਤ ਦੇ ਮੌਕੇ 'ਤੇ ਮਨ ਚਲੇ ਢੇਰ ਸਾਰੇ ਨਿਕਲ ਆਉਂਦੇ ਔਰ ਤੁਸਾਂ ਚਲੇ ਵੇਂਦੋ ਪਿੱਛੋਂ ਮਾਂ ਪਿਓ ਮਰ ਵੇਂਦੇ ਸਿੱਧੀ ਜੀ ਗੱਲ ਹੈ ਤੁਸਾਰਾ ਤਾਂ ਤੁਸਾਂ ਤਾਂ ਗਿਓ ਨਾ ਮਿੱਟੀ ਤਲੇ ਤਬੀਜ ਗਿਓ ਪੁਰੀਜ ਗਿਓ ਬਸ ਤੁਹਾਡੀ ਜਵਾਨੀ ਮਾਂ ਪਿਓ ਤੋਂ ਬੁੱਢੇ ਪੇ ਦੇ ਹੁੰਦੇ ਹਨ ਜੋ ਨਾ ਦਿਓ ਆਪਣੀ ਜਵਾਨੀ ਖੁਦ ਮਾਣੋ ਆਪਣੇ ਵਾਸਤੇ ਕੁਝ ਕਰੋ ਔਰ ਇੰਝਾ ਕੰਮ ਕਰੋ ਕਿ ਦੁਨੀਆ ਮਿਸਾਲ ਦੇਵੇ ਅਤੇ ਮਾਂ ਪਿਓ ਸਿਰਫ ਫਖਰ ਕਰਤੇ ਆਖਣ ਕਿ ਇਹ ਮੇਰਾ ਬਾਲ ਹੀ ਜੀ ਅਸਾਂ ਇਹ ਤਾਂ ਨਾਲ ਹੀ ਕਾਇਨਾਤ ਮਲਿਕ ਦੀ ਸਾਜਾਜ਼ਤ ਅੱਲਾ ਹਾਫਿਜ਼।